गुण ज्ञान विचार। गुरु दे प्रति सदमुख होके जो गुरु दे बोल सुनदे आ, गुरु दे विचार सुनदे आ, कहिंदे ने जीवन विच जागृति आती। जागृति, एक विद्वान ने एक किताब लिखी, तो किताब इतनी कीमती सी, बोल इतने कीमती सन, ते कितने ही शौकार कठे हो गए कि एक किताब तुसी सानू समर्पित कर दो, जितना भी धन चाहिदा है असी दवांगे। ते हर एक शौकार ने अपने अपने बोल रखे, मैं इतना धन दवांगा, एक किताब मैनू समर्पित कर। भूमिका दे विच बोल उहदे विच लिखने पैणगे, मैं इसनू समर्पित करदा पिया। वो विद्वान पुरुष कहिंदा है, नहीं यह कदे नहीं हो सकता, एक किताब मैं समर्पित करांगा एक फकीर नू, और जिस फकीर ने मैनू कथा सुना सुना के मैनू जागृत किया है। मैं सुत्ता पिया सी, मोह दे विच, लोभ विच, हंकार दे विच, कामना दे विच मैं सुत्ता पिया सी, ते उसने फिर वो बोल लिखे कि एक किताब मैं समर्पित करदा हाँ उस फकीर नू जिसने मैनू सुते हुए नू जगाया। गुरु दे जिहड़े बोल हन उह सानू जगांदे ने। गुरमुख जागे गुण ज्ञान विचार, विचार दे राही मनुख जगदा है। सेजन जागे जिन नाम प्यार। आप जी नू केड़ी ताकत खिच के लियांदी है? एको ही ताकत खिच के लियांदी है, और वो है प्रेम। वो खिच के लियांदा है कि कथा सुननी है, कीर्तन सुनना है, गुरु दे बोल सुनने हैं, वो प्रेम आप जी नू खिच के लियांदा है। और प्रेम एक ऐसी जेवड़ी है, कहिंदे ने परमात्मा भी नहीं खोल सकता उसको। परमात्मा प्रेम की जेवरी बांधियो तेरो जन। भगत रविदास दे बोल हैं। आज भगत रविदास का जन्मदिन भी है, ते सवाल ही पूछ बैठे रविदास जी, इतनी वड्डी ताकत है, रब नू सवाल पूछ बैठे, कहो रविदास छूट बो कवन गुण। हुण मैनू दसो, प्रेम की जेवरी बांधी हो तेरे च। काशी बनारस जिथे पंडितां ते पुरोहितां दी भीड़ है, और उथे एक ऐसे ध्रुव तारे दा जन्म होया है जो चमक रहा है, भगत रविदास चमारा का परिवार है। पिता का नाम रामा जी, ते मां का नाम दुर्बिनिया, उसकी कुख चो जन्म होया रविदास का। कहने ने पंज दिन तक दुध नहीं पीता मां का। प्रयाग इलाहाबाद दे विच जन्मे रामानंद, ते उधरों लंघ रहे सी, ते रामानंद दा आया सुन के रामा जी ने, जो इस बच्चे दा पिता है, उसने बुला लिया, महाराज जरा इस बच्चे दे सिर ते हथ रखो, पंज दिन हो गए ने दुध नहीं पी रहा। रामानंद इन्हां दे सिर ते हथ रखदे ने और कहंदे ने, पुरखा जो कुछ होना सी हो गया, उन्हें दुध पी ले। जो इतनी गल कहंदे ने ते वो बच्चा दुध पींदा है।
रामानंद का सेवक कहता है रामानंद नूं, तुसीं तां इस तरह गल पे करदे सी जिवें तुसीं इन्हां नूं जाणदे हो, बहुत पुराने ही जाणदे हो। ते रामानंद कहता है हाँ मैं इस नूं जाणदा हाँ, पूर्वले जन्म विच भी इह मेरा सेवक सी, पर किसी गल पक्खों रह गया सी सफर, हुण सफर पूरा करना है। जिवें जिवें यह बच्चा सियाणा हुंदा है पिता दे कारोबार विच हिस्सा लैंदा है, पर बिरती इस तरह की है कि जेकर कोई गरीब आके कह दिंदा है मेरे कोल धन नहीं है पर मैनूं जोड़े चाहिए ने, भगत रविदास कहिंदे ने लै जाओ। पिता रामा जी मन विच सोचदे ने कि इसका कोई वखरा ही कम शुरू कर दे। तो इतिहास लिखता है कि कखां दी कुल्ली बना के दित्ती, घर विच गरीबी है और कह दिता तो इत्थे ही हुण अपना कम शुरू कर दे। काशी दे विच भगत रविदास दी ओही दुकान है, ओही घर है और ओही मंदिर है, छोटी जी झोंपड़ी, पर सिदक बहुत है, प्रेम बहुत है और प्रेम दे विच गाउंदे ने और प्रेम दे विच ही इलाही बोल आप जी दी रसना चो निकलदे ने, और इस तरह दे बोल ने कहंदे ने हे प्रभु ज्यो तुम गिरवर तो हम मोरा, ज्यो तुम चंद तो हम भय हैं चकोरा, साची प्रीत हम तुम स्यो जोरी, तुम स्यो जोर अवर सब तोरी। बाकियों दे नाल प्रीत मैं तोड़ दित्ती है, मैं तेरे नाल प्रीत जोड़ी, ये प्रीत मेरी तरफों नहीं टूटेगी किसी भी कीमत है। ते कहंदे ने कि फिर एक शब्द दे विच सवाल जवाब चलदे ने, परमात्मा कहंदा है जे किधरे ये प्रीत मैं तोड़ दवां तेनू मोह दे विच फसा के तू की करेगा। ते आप जी दी रसना चो फिर बोल निकले जे किधरे तुसी मैनू मोह दे विच बन्नोगे तां फिर मैं भी बन लवांगा, बनन दी क्षमता तेरे विच है तां बनन दी क्षमता मेरे विच भी है, रब नूं कह रिहा रविदास। हुण परमात्मा दी ते रविदास दी गलबात चल रही है। परमात्मा कहिंदा है हे भगत जी मैं जे तैनूं मोह दे विच बन दवां, कुटुंब दा मोह, धन दा मोह, कारोबार दा मोह, परिवार दा मोह, तूं की करेगा, किस तरह छूटेगा, बहुत औखा है। जदों एक दफा किसी दा किसी दे प्रति मोह पै जावे तां गुस्ताखी माफ, बस उसे दी ही तस्वीर चलदी रहिंदी है, उसे दी तस्वीर, बस मोह पै जावे, भावें दो दिनों दा मोह है तो सपने भी उसे दे चलदे ने मोह। भगत रविदास कहंदे ने हे प्रभु जे मोह विच मैनूं आप जी बन दवोगे, हम प्रेम बंधन तुम बांधे, मैं भी तैनूं बन्नांगा प्रेम दे विच। हुण दोवें बन्ने गए, मेरे प्रेम दे विच तू बन्निया गया और मैं मोह दे विच बन्निया गया, दोवें बन्ने गए। हुण अगां दे बोल देखणा कि जेकर मैनूं मोह चो मोह दे विच बन लिया तां मैं मुक्त हो जावांगा, तैनूं गा के तेरा सिमरन करके मैं छुट जावांगा, पर मेरे प्यार तो तू किस तरह छुटेगा, मैंने इस गल का जवाब दे। ज्यों हम बांधे मोह फांस, हम प्रेम बंधन तुम बांधे, आपन छूटन को जतन करो, हम छूटे तुम आरा दे, तो किस तरह छुटेगा। वाकई तो भगत रविदास का जीवन गरीबी विच बतीत हो रहा है, जिथे आप जी रामानंद दे सेवक सन उथे आप जी मीरा बाई दे गुरु भी सन, झाला बाई दे गुरु सन।
ਜਦੋਂ ਝਾਲਾ ਬਾਈ ਆਪ ਜੀ ਨੂੰ ਮਿਲਣ ਵਾਸਤੇ ਆਉਂਦੀ ਹੈ ਪਹਿਲੀ ਦਫਾ ਤੇ ਪੁੱਛਦੀ ਹੈ ਕਿ ਕੋਈ ਹੋਰ ਵੀ ਭਗਤ ਹੈ ਤਾਂ ਕਿਸੇ ਨੇ ਕਹਿ ਦਿੱਤਾ ਹਾਂ ਇੱਕ ਛੋਟੀ ਜਿਹੀ ਝੋਂਪੜੀ ਹੈ ਬਸ ਉਹੀ ਉਸਦੀ ਦੁਕਾਨ ਵੀ ਹੈ ਉਹੀ ਉਸਦਾ ਘਰ ਵੀ ਹੈ ਉਹੀ ਉਸਦਾ ਮੰਦਰ ਵੀ ਹੈ ਉੱਥੇ ਬੈਠਾ ਰਹਿੰਦਾ ਤੇ ਝਾਲਾ ਬਾਈ ਜਦੋਂ ਰਵਿਦਾਸ ਦੇ ਕੋਲ ਬੈਠਦੀ ਹੈ ਤੇ ਉਸ ਵੇਲੇ ਭਗਤ ਰਵਿਦਾਸ ਦੀ ਰਸਨਾ ਚੋਂ ਬੋਲ ਚੱਲ ਰਹੇ ਸੀ ਬੇਗਮਪੁਰਾ ਸ਼ਹਿਰ ਕੋ ਨਾ ਦੁੱਖ ਅੰਧੋ ਨਹੀਂ ਬੈਠਾ ਨਾ ਤਸਵੀਸ ਖਿਰਾਜ ਨਾ ਮਾਲ ਖੌਫ ਨਾ ਖਤਾ ਨਾ ਤਰਸ ਜਵਾ ਅਬ ਮੋਹ ਖੂਬ ਵਤਨ ਗਏ ਭਾਈ ਊਹਾਂ ਖੈਰ ਸਦਾ ਮੇਰੇ ਭਾਈ ਕਹਿੰਦੇ ਨੇ ਝਾਲਾ ਬਾਈ ਇਹ ਸ਼ਬਦ ਸੁਣ ਕੇ ਸੁੱਧ ਕੀ ਨਾ ਸੁੱਧ ਰਹੀ ਬੁੱਧ ਕੀ ਨਾ ਬੁੱਧ ਰਹੀ ਤੇ ਆਪ ਵੀ ਮਿੱਠੀ ਆਵਾਜ਼ ਵਿੱਚ ਗਾਉਣਾ ਸ਼ੁਰੂ ਕਰ ਦਿੰਦੀ ਹੈ ਔਰ ਕਹਿੰਦੀ ਹੈ ਬਸ ਇਹੀ ਕਾਬਿਲ ਗੁਰੂ ਹੈ ਔਰ ਇਤਿਹਾਸ ਕਹਿੰਦਾ ਹੈ ਆਪਣੇ ਮਹਿਲਾਂ ਦੇ ਵਿੱਚ ਲੈ ਗਈ ਉਸ ਨੂੰ ਜਾ ਕੇ ਕੁਛ ਸਮਾਂ ਉੱਥੇ ਵੀ ਰੱਖਿਆ ਜਦੋਂ ਭਗਤ ਰਵਿਦਾਸ ਜੀ ਬਿਰਤੀ ਜੋੜ ਕੇ ਪੂਜਾ ਕਰਦੇ ਨੇ ਸਿਮਰਨ ਕਰਦੇ ਨੇ ਤਾਂ ਭਗਤ ਮਾਲ ਦਾ ਲਿਖਾਰੀ ਕਹਿੰਦਾ ਹੈ ਕਿ ਆਪ ਜੀ ਨੂੰ ਇੱਕ ਸਾਧੂ ਨੇ ਕਿਹਾ ਜੋ ਉਹ ਸਾਧੂ ਸਾਧੂ ਨਹੀਂ ਸੀ ਇਲਾਹੀ ਰੂਪ ਸੀ ਪਰਮਾਤਮਾ ਦਾ ਤੇ ਉਹ ਸਾਧੂ ਆ ਕੇ ਕਹਿੰਦਾ ਹੈ ਭਗਤ ਰਵਿਦਾਸ ਜੀ ਤੇਰੇ ਕੋਲ ਧਨ ਦੀ ਗਰੀਬੀ ਹੈ ਤੇਰੇ ਕੋਲ ਧਨ ਨਹੀਂ ਹੈ ਤੇ ਜੇ ਕਿਧਰੇ ਤੈਨੂੰ ਧਨ ਦੀ ਪ੍ਰਾਪਤੀ ਹੋ ਜਾਵੇ ਤਾਂ ਤੇਰੀ ਭਗਤੀ ਹੋਰ ਵੀ ਸੌਖੀ ਹੋ ਜਾਵੇ ਭਗਤ ਰਵਿਦਾਸ ਕੀ ਕਹਿੰਦਾ ਹੈ ਕਹਿੰਦਾ ਹੈ ਜੇ ਧਨ ਬਹੁਤਾ ਹੋਵੇ ਤਾਂ ਫਿਰ ਪਾਪ ਵੀ ਬਹੁਤੇ ਸ਼ੁਰੂ ਹੋ ਜਾਂਦੇ ਨੇ ਗੁਸਤਾਖੀ ਮਾਫ ਫਿਰ ਬੰਦਗੀ ਘੱਟ ਹੁੰਦੀ ਹੈ ਦਾਨ ਵੀ ਘੱਟ ਹੁੰਦਾ ਹੈ ਫਿਰ ਪਾਪ ਵੱਧ ਹੁੰਦੇ ਨੇ ਕਿਤੇ ਐਸਾ ਨਾ ਹੋਵੇ ਕਿ ਮੈਂ ਬੰਦਗੀ ਤੋਂ ਟੁੱਟ ਜਾਵਾਂ ਮੈਨੂੰ ਧਨ ਨਹੀਂ ਚਾਹੀਦਾ ਤੇ ਉਹ ਸਾਧੂ ਕਹਿੰਦਾ ਹੈ ਤੂੰ ਇੱਕ ਕੰਮ ਕਰ ਜੇ ਤੇਰੇ ਕੋਲ ਧਨ ਹੋਵੇਗਾ ਬਹੁਤ ਖੂਬਸੂਰਤ ਮੰਦਿਰ ਬਣੇਗਾ ਤੇਰੇ ਕੋਲ ਧਨ ਹੋਵੇਗਾ ਲੋੜਵੰਦਾਂ ਦੀ ਸੇਵਾ ਹੋਵੇਗੀ ਤੇਰੇ ਕੋਲ ਧਨ ਹੋਵੇਗਾ ਤੇ ਤੂੰ ਸਰਾਂ ਵੀ ਬਣਾ ਲਵੇਗਾ ਤੇ ਉੱਥੇ ਭਗਤ ਰਵਿਦਾਸ ਨੇ ਕਿਹਾ ਉਸ ਸਾਧੂ ਨੂੰ ਕਿ ਧਨ ਉਹਨਾਂ ਨੂੰ ਦਵੋ ਜਿਹੜੇ ਕਿ ਅਮੀਰ ਹੋਣ ਧਨ ਦੇ ਵੀ ਔਰ ਅਮੀਰ ਹੋਣ ਦਿਲ ਦੇ ਵੀ ਕਿਉਂਕਿ ਅਕਸਰ ਮੈਂ ਅਰਜ਼ ਕਰਨਾ ਅਮੀਰੀ ਦਿਲ ਦੀ ਬਜ਼ੁਰਗੀ ਅਕਲ ਦੀ ਜੇ ਅਕਲ ਨਹੀਂ ਹੈ ਬੁੱਧੀ ਨਹੀਂ ਹੈ ਤੇ ਉਹ ਬਜ਼ੁਰਗ ਨਹੀਂ ਹੈ ਔਰ ਦਿਲ ਬਹੁਤ ਛੋਟਾ ਹੈ ਧਨ ਬਹੁਤ ਪਿਆ ਹੈ ਉਸਨੂੰ ਅਮੀਰ ਨਾ ਕਹਿਣਾ ਇਹਦੇ ਵਿੱਚ ਅਮੀਰੀ ਦੀ ਤੋਹੀਨ ਹੁੰਦੀ ਹੈ ਬਹੁਤ ਧਨ ਹੈ ਪਰ ਦਿਲ ਤਾਂ ਹੈ ਹੀ ਨਹੀਂ ਇਹ ਧਨ ਉਹਨਾਂ ਨੂੰ ਦੇਣਾ ਜਿਨ੍ਹਾਂ ਦਾ ਦਿਲ ਵੀ ਵੱਡਾ ਹੋਵੇ ਕਿਉਂਕਿ ਉਹ ਫਿਰ ਆਪਣੇ ਆਪ ਸੇਵਾ ਕਰਨਗੇ ਅਗੋਂ ਚੱਲ ਕੇ ਭਗਤ ਰਵਿਦਾਸ ਦੇ ਜੀਵਨ ਦੀ ਘਟਨਾ ਐਸੀ ਘਟਿਤ ਹੁੰਦੀ ਹੈ ਕਿ ਉਹੀ ਸਾਧੂ ਕਹਿੰਦਾ ਹੈ ਕਿ ਕੱਲ ਦਾ ਦਿਨ ਹੋਵੇਗਾ ਇਹ ਨਿਰੰਕਾਰ ਨੇ ਬਹੁਤ ਵੱਡੀ ਕਿਰਪਾ ਕਰਨੀ ਹੈ ਬਹੁਤ ਵੱਡੀ ਹੁਣ ਕੱਲ ਦਾ ਦਿਨ ਹੋਇਆ ਭਗਤ ਰਵਿਦਾਸ ਜੀ ਬੈਠੇ ਨੇ ਮਨ ਵਿੱਚ ਖਿਆਲ ਆਇਆ ਕਿ ਅੱਜ ਅਭੀਚ ਪੂਰਬ ਹੈ ਗੰਗਾ ਵਿੱਚ ਇਸ਼ਨਾਨ ਕਰਨ ਲਈ ਲੋਕ ਜਾ ਰਹੇ ਨੇ ਤੇ ਆਪ ਵੀ ਤੁਰ ਪਏ ਨੇ ਪਤਨੀ ਨੂੰ ਲੈ ਕੇ ਤੇ ਆਪ ਜੀ ਦੇ ਕੋਲ ਗਰੀਬੀ ਹੈ ਧਨ ਨਹੀਂ ਹੈ ਇੱਕ ਕਸੀਰਾ ਗੰਗਾ ਦੇ ਵਿੱਚ ਬੈਂਟ ਕਰਦੇ ਨੇ
ਉੱਥੇ ਹੋਰ ਵੀ ਲੋਕ ਖੜੇ ਨੇ, ਦਾਨ ਕਰਦੇ ਪਏ ਨੇ, ਗੰਗਾ ਮਈਆ ਨੂੰ ਭੇਂਟ ਕਰਦੇ ਪਏ ਨੇ। ਪਰ ਜਦੋਂ ਭਗਤ ਰਵਿਦਾਸ ਨੇ ਇੱਕ ਕਸੀਰਾ ਉਹਦੇ ਵਿੱਚ ਪਾਇਆ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕੀ ਲਿਖਦੇ ਨੇ, ਲਿਆ ਕਸੀਰਾ ਕੱਢ ਹੱਥ ਸੂਤ ਏਕ ਜੋ ਤਾਣਾ ਬੇਟਾ। ਕਹਿੰਦੇ ਨੇ ਗੰਗਾ ਦੇ ਵਿੱਚੋਂ ਇੱਕ ਐਸੀ ਹੈਰਤ ਘਟਨਾ ਹੋਈ ਕਿ ਦੋ ਹੱਥ ਨਿਕਲੇ ਨੇ, ਉਹ ਕਸੀਰਾ ਕਬੂਲ ਕੀਤਾ, ਪ੍ਰਵਾਨ ਕੀਤਾ ਭਗਤ ਰਵਿਦਾਸ ਦਾ। ਔਰ ਇਸ ਦਾ ਸਬੂਤ ਦੇ ਰਹੇ ਨੇ ਭਾਈ ਗੁਰਦਾਸ ਜੀ, ਲਿਆ ਕਸੀਰਾ ਹੱਥ ਕੱਢ ਸੂਤ ਏਕ ਜੋ ਤਾਣਾ ਬੇਟਾ, ਜਿਵੇਂ ਇੱਕ ਧਾਗਾ ਤਾਣਾ ਬੇਟਾ। ਭਗਤ ਰਵਿਦਾਸ ਅਤੇ ਰੱਬ ਇੱਕੋ ਹੀ ਹੋ ਗਏ ਨੇ, ਇੱਕੋ ਹੀ। ਇਤਨੀ ਸਾਧਨਾ, ਇਤਨੀ ਭਗਤੀ ਕਿ ਗੰਗਾ ਨੇ ਵੀ ਕਬੂਲ ਕਰ ਲਿਆ ਉਸਦਾ ਪਿਆਰ ਦੀ ਦਕਸ਼ਨਾ, ਪਿਆਰ ਦੀ ਬੇਟਾ। ਜਦੋਂ ਭਗਤ ਰਵਿਦਾਸ ਘਰ ਪਹੁੰਚੇ ਨੇ ਤਾਂ ਦੂਜੇ ਦਿਨ ਇੱਕ ਸ਼ੌਕਰ ਆਉਂਦਾ ਹੈ, ਪਤਨੀ ਉਹਦੀ ਨਾਲ ਹੁੰਦੀ ਹੈ ਔਰ ਮੱਥਾ ਟੇਕਦੇ ਨੇ ਔਰ ਕਹਿੰਦੇ ਨੇ, ਮਹਾਰਾਜ ਕਰੀਬ ਕਰੀਬ ਇੱਕ ਸਾਲ ਪਹਿਲਾਂ ਅਸੀਂ ਇਧਰੋਂ ਲੰਘ ਰਹੇ ਸੀ ਤੇ ਮਨ ਵਿੱਚ ਇਹ ਖਿਆਲ ਆਇਆ ਕਿ ਭਗਤ ਰਵਿਦਾਸ ਦੀ ਸ਼ੋਭਾ ਬਹੁਤ ਹੈ, ਪਰ ਅੱਜ ਜੇ ਕਿਧਰੇ ਭਗਤ ਰਵਿਦਾਸ ਦੀ ਕਿਰਪਾ ਰਹਿਮਤ ਹੋ ਜਾਵੇ ਸਾਡੇ ਤੇ, ਘਰ ਵਿੱਚ ਇੱਕ ਪੁੱਤਰ ਦੀ ਦਾਤ ਚਾਹੀਦੀ। ਕਹਿੰਦੇ ਨੇ ਬਸ ਮਨ ਵਿੱਚ ਇਹ ਸੁਖਣਾ ਸੋਕੇ ਅਸੀਂ ਨਿਕਲ ਗਏ ਸੀ ਆਪਣੇ ਘਰ ਤੇ ਨਿਰੰਕਾਰ ਨੇ ਇੰਨੀ ਵੱਡੀ ਰਹਿਮਤ ਕੀਤੀ ਕਿ ਸਾਡੇ ਘਰ ਇੱਕ ਪੁੱਤਰ ਦਾ ਜਨਮ ਹੋਇਆ ਤੇ ਅਸੀਂ ਆਪ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਹਾਂ, ਆਪ ਜੀ ਨੂੰ ਕੁਝ ਭੇਂਟ ਦੇਣੀ। ਤੋ ਇਤਿਹਾਸ ਕਹਿੰਦਾ ਹੈ ਕਿ ਥੈਲਾ ਭਰਿਆ ਹੋਇਆ ਅਸ਼ਰਫੀਆਂ ਦਾ ਭਗਤ ਰਵਿਦਾਸ ਦੇ ਅੱਗੇ ਰੱਖਦੇ ਨੇ ਤੇ ਮੱਥਾ ਟੇਕਦੇ ਨੇ। ਉਸੇ ਦੌਲਤ ਦੇ ਨਾਲ ਬਹੁਤ ਸੁੰਦਰ ਮੰਦਿਰ ਬਣਿਆ ਭਗਤ ਰਵਿਦਾਸ ਦਾ, ਉਸੇ ਦੌਲਤ ਦੇ ਨਾਲ ਬਹੁਤ ਸੁੰਦਰ ਅਸਥਾਨ ਬਣੇ ਕਿ ਜਿਹੜੀ ਸੰਗਤ ਆਉਂਦੀ ਹੈ ਤੇ ਬੈਠਦੀ ਹੈ। ਹੁਣ ਆਪ ਜੀ ਨੂੰ ਮੈਂ ਇੱਕ ਜਿਹੜੀ ਮੈਂ ਅਰਜ਼ ਕਰਦੇ ਹਾਂ, ਆਪ ਜੀ ਨੇ ਇਹ ਸੋਚਣਾ ਹੈ ਕਿ ਭਗਤ ਰਵਿਦਾਸ ਜੀ ਜਿਸ ਯੁੱਗ ਵਿੱਚ ਹੋਏ ਨੇ, ਕਬੀਰ ਸਾਹਿਬ ਦੇ ਸਮਕਾਲੀਨ ਹੋਏ ਨੇ, ਤੇ ਉਸ ਟਾਈਮ ਦੇ ਵਿੱਚ ਐਸੇ ਮਨੁੱਖ ਰਹੇ ਹੋਣਗੇ ਜੋ ਅਸ਼ਰਫੀਆਂ ਦਾ ਥੇਲਾ ਭਰ ਕੇ ਔਰ ਰਵਿਦਾਸ ਨੂੰ ਦੇ ਗਏ, ਉਹ ਯੁੱਗ ਹੋਵੇਗਾ। ਪਰ ਅੱਜ ਦਾ ਯੁੱਗ ਵੀ ਹੈ ਇਸ ਤਰ੍ਹਾਂ ਦਾ। ਮੈਂ ਛੋਟੀ ਜਿਹੀ ਘਟਨਾ ਆਪਣੇ ਜੀਵਨ ਦੀ ਆਪ ਜੀ ਦੇ ਸਾਹਮਣੇ ਰੱਖ ਰਿਹਾ, ਜਿਹੜੀ ਹਕੀਕਤ ਹੈ। ਇਹ ਛੋਟਾ ਜਿਹਾ ਅਸਥਾਨ ਦਾਸ ਨੂੰ ਜੋ ਬਖਸ਼ਿਆ ਗੁਰੂ ਨੇ, ਤੇ ਇੱਕ ਦਿਨ ਖਿਆਲ ਆਇਆ ਇੱਥੇ ਆਸਾ ਕੀ ਵਾਰ ਦਾ ਕੀਰਤਨ ਕਰਾਉਣਾ ਹੈ। ਮੇਰੇ ਮਿੱਤਰ ਹਰਸ਼ਵਿੰਦਰ ਸਿੰਘ ਜੀ ਇਹ ਵੀ ਉੱਥੇ ਮੌਜੂਦ ਸਨ। ਛੋਟਾ ਜਿਹਾ ਕਮਰਾ ਤੇ ਉਹਦੇ ਵਿੱਚ ਜਿਹੜਾ ਇੱਕ ਦੀਵਾਨ ਪਿਆ ਸੀ, ਮੈਂ ਆਪਣੀ ਦਿਲ ਦੀ ਜਿਹੜੀ ਗੱਲ ਹੈ ਉਹ ਮੈਂ ਦੱਸ ਰਿਹਾ। ਤੇ ਜਦੋਂ ਉਹ ਦੀਵਾਨ ਬਾਹਰ ਕੱਢਣਾ ਸੀ ਤਾਂ ਮੇਰੇ ਮਨ ਵਿੱਚ ਇਹ ਖਿਆਲ ਆਇਆ ਕਿ ਸੰਗਤਾਂ ਨੇ ਆਉਣਾ ਹੈ, ਕਿਤੇ ਸੰਗਤਾਂ ਦੀ ਨਿਗਾਹ ਨਾ ਪੈ ਜਾਵੇ ਕਿਉਂਕਿ ਦੀਵਾਨ ਟੁੱਟਾ ਹੋਇਆ ਹੈ। ਇਸ ਦੇ ਉੱਤੇ ਚਾਦਰ ਪਾ ਦਿਓ ਜੇ ਕਿਸੇ ਨੂੰ ਪਤਾ ਨਾ ਲੱਗੇ। ਕੀਰਤਨ ਹੋਇਆ ਤੇ ਸੰਗਤ ਅਰਦਾਸ ਕਰਕੇ ਨਿਕਲ ਗਈ ਚਲੀ। ਇਸ ਸੰਗਤ ਦੇ ਵਿੱਚ ਇੱਕ ਪ੍ਰੇਮੀ ਐਸਾ ਬੈਠਾ ਸੀ ਜੋ ਅਕਸਰ ਮੈਂ ਕਥਾ ਦੇ ਵਿੱਚ ਜ਼ਿਕਰ ਕਰਨਾ, ਮੇਰਾ ਮਿੱਤਰ ਉਹ ਵੀ ਬੈਠਾ ਸੀ। ਪਰ ਉਹ ਕਿੱਥੇ ਬੈਠਾ ਸੀ? ਜਿੱਥੇ ਪੌੜੀਆਂ ਸਨ ਉੱਥੇ ਬੈਠਾ ਸੀ ਕਿਉਂਕਿ ਅੰਦਰ ਜਗ੍ਹਾ ਨਹੀਂ ਸੀ। ਦੀਵਾਨ ਦੀ ਸਮਾਪਤੀ ਹੋਈ ਤੇ ਪ੍ਰਭੂ ਨੇ ਇੱਕ ਐਸੀ ਖੇਡ ਖੇਡੀ
ਤੇ ਉਹ ਮਿੱਤਰ ਕਹਿੰਦਾ ਹੈ ਕਿ ਆਪ ਜੀ ਦਾ ਮਕਾਨ ਛੋਟਾ ਹੈ ਤੇ ਥੋੜੇ ਦਿਨ ਬਾਅਦ ਉਹ ਆਪ ਵੀ ਆਇਆ ਤੇ ਉਸਦੀ ਪਤਨੀ ਵੀ ਆਈ, ਦੋਵੇਂ ਆਏ। ਔਰ ਘਟਨਾ ਉਹੀ ਘਟਿਤ ਹੋਈ ਜਿਹੜੀ ਮੈਂ ਭਗਤ ਰਵਿਦਾਸ ਦੀ ਗੱਲ ਸੁਣਾ ਰਿਹਾ ਤੇ ਮੇਰੇ ਨਾਲ ਇਹ ਘਟਨਾ ਵਾਪਰੀ। ਥੈਲਾ ਭਰਿਆ ਹੋਇਆ ਨੋਟਾਂ ਦਾ, ਬਹੁਤ ਵੱਡਾ ਥੈਲਾ, ਔਰ ਮੈਨੂੰ ਆਣ ਕੇ ਕਹਿੰਦੇ ਨੇ ਗਿਆਨੀ ਜੀ ਇਹਨੂੰ ਰੱਖੋ ਤੇ ਮਕਾਨ ਲੈਣਾ। ਆਪਣੇ ਹੱਥਾਂ ਦੇ ਨਾਲ ਮਕਾਨ ਤਿਆਰ ਕੀਤਾ ਤੇ ਉਹਦੇ ਵਿੱਚ ਸੇਵਾ ਹਰਸ਼ਵਿੰਦਰ ਸਿੰਘ ਜੀ ਵੀ ਕਰਦੇ ਰਹਿਣ। ਹਰ ਇੱਕ ਚੀਜ਼ ਨਵੀਂ, ਪੱਖੇ ਵੀ ਨਵੇਂ, ਐਸੀ ਵੀ ਨਵਾਂ, ਫਰਿੱਜ ਵੀ ਨਵਾਂ, ਸਭ ਕੁਛ ਨਵਾਂ। ਕਹਿਣ ਲੱਗੇ ਗਿਆਨੀ ਜੀ ਹੁਣ ਤੁਸੀਂ ਇਹਦੇ ਵਿੱਚ ਬੈਠੋ। ਤਾਂ ਭਗਤ ਰਵਿਦਾਸ ਦੇ ਜੀਵਨ ਦੀ ਜਿਹੜੀ ਗਾਥਾ ਸੀ ਉਹ ਪਹਿਲਾਂ ਤਾਂ ਮੈਂ ਪੜ੍ਹਦਾ ਰਿਹਾ, ਪਰ ਹੁਣ ਮੈਂ ਕਹਿੰਦਾ ਹਾਂ ਕਿ 100% ਉਹ ਸੱਚ ਸੀ, ਕਿਉਂਕਿ ਜਦੋਂ ਹੁਣ ਹੋ ਰਹੀ ਹੈ ਤੇ ਭਗਤ ਰਵਿਦਾਸ ਤਾਂ ਬਹੁਤ ਪਹੁੰਚੇ ਹੋਏ ਨੇ, ਇਹਦੇ ਕੋਈ ਸ਼ੱਕ ਹੀ ਨਹੀਂ। ਅਸੀਂ ਤਾਂ ਉਹਨਾਂ ਦੇ ਬਰਾਬਰ ਤੱਕ ਹੀ ਉਹਨਾਂ ਦੇ ਚਰਨਾਂ ਦੀ ਖਾਕ ਵੀ ਨਹੀਂ। ਕਹਿਣ ਤੋਂ ਮੁਰਾਦ ਪ੍ਰਭੂ ਤੇ ਯਕੀਨ ਜਿਨ੍ਹਾਂ ਨੇ ਕਰ ਲਿਆ ਉਹ ਆਪ ਜੀ ਦੀ ਝੋਲੀ ਜ਼ਰੂਰ ਭਰੇਗਾ, ਜ਼ਰੂਰ ਭਰੇਗਾ। ਕਿਉਂਕਿ ਹੈ ਵੀ ਹੋ ਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ, ਜਿਸਨੇ ਰਚਨਾ ਰਚੀ ਹੈ ਉਹ ਕੱਲ ਵੀ ਸੀ, ਅੱਜ ਵੀ ਹੈ, ਔਰ ਕੱਲ ਵੀ ਹੋਵੇਗਾ। ਕੱਲ ਤਾਂ ਮੈਂ ਜ਼ਿਕਰ ਕਰ ਰਿਹਾ ਸੀ, ਸੇਜਨ ਜਾਗੇ ਜਿਨ ਨਾਮ ਪਿਆਰ, ਕਿ ਨਾਮ ਦੇ ਨਾਲ ਪਿਆਰ ਹੋਇਆ, ਜਾਗਰਤੀ ਪੈਦਾ ਹੋ ਗਈ, ਔਰ ਇਹ ਪਿਆਰ ਹੀ ਆਪ ਜੀ ਨੂੰ ਖਿੱਚ ਕੇ ਲਿਆਇਆ ਹੈ ਕਿ ਸੁਣਨੀ ਕਥਾ, ਗੁਰੂ ਦੇ ਬੋਲ ਸੁਣਨੇ ਨੇ। ਔਰ ਇਸ ਪਿਆਰ ਦੇ ਨਾਲ ਸਹਿਜਤਾ ਆਉਂਦੀ ਹੈ, ਧੀਰਜ, ਫਿਰ ਉਸ ਮਨੁੱਖ ਨੂੰ ਨੀਂਦ ਨਹੀਂ ਆਉਂਦੀ, ਵਿਕਾਰ ਆਉਂਦੀ ਹੈ। ਫਿਰ ਮਨੁੱਖ ਕਹਿੰਦਾ ਹੈ ਨਹੀਂ, ਲੋਭ ਵਿੱਚ ਨਹੀਂ ਪੈਣਾ, ਕ੍ਰੋਧ ਵਿੱਚ ਨਹੀਂ ਪੈਣਾ, ਹੰਕਾਰ ਵਿੱਚ ਨਹੀਂ ਪੈਣਾ, ਨਿੰਦਾ ਵਿੱਚ ਨਹੀਂ ਪੈਣਾ, ਕਿਉਂਕਿ ਅਨਮੋਲ ਦਾਤ ਮਿਲੀ ਹੈ, ਅਨਮੋਲ ਅੰਮ੍ਰਿਤ ਮਿਲੀ ਹੈ, ਅਨਮੋਲ। ਔਰ ਇਹ ਜੋ ਪ੍ਰਭੂ ਦੇ ਬੋਲ ਹਨ, ਮੈਂ ਇੱਕ ਛੋਟਾ ਜਿਹਾ ਅੰਸ਼ ਰਵਿਦਾਸ ਜੀ ਦੇ ਜੀਵਨ ਦਾ ਹੋਰ ਆਪ ਜੀ ਦੇ ਸਾਹਮਣੇ ਪੇਸ਼ ਕਰਾਂ। ਅਕਸਰ ਅਸੀਂ ਇੱਕ ਕਹਾਵਤ ਜਗਤ ਦੇ ਸਾਹਮਣੇ ਰੱਖਦੇ ਹਾਂ, ਮਨ ਚੰਗਾ ਤੋ ਕਠੋਤੀ ਮੈਂ ਗੰਗਾ। ਅਕਸਰ ਅਸੀਂ ਕਹਿੰਦੇ ਇਹ ਕਿੱਥੋਂ ਬਣੀ ਹੈ ਧਾਰਨਾ, ਇਹ ਕਹਾਵਤ ਕਿੱਥੋਂ ਚਲੀ ਹੈ? ਇਹ ਭਗਤ ਰਵਿਦਾਸ ਦੇ ਜੀਵਨ ਤੋਂ ਚਲੀ। ਭਗਤ ਰਵਿਦਾਸ ਜੀ ਜਿਸ ਕਠੋਤੀ ਵਿੱਚ, ਜਿਸ ਭਾਂਡੇ ਵਿੱਚ ਚਮੜਾ ਬਿਗਾਉਂਦੇ ਸੀ, ਇਹ ਆਪ ਜੀ ਜਦੋਂ ਮੌਜ ਵਿੱਚ ਆਏ ਆਪ ਜੀ ਨੇ ਕਹਿ ਦਿੱਤਾ ਜੇ ਕਿਧਰੇ ਮਨ ਚੰਗਾ ਹੈ ਤੇ ਕਠੋਤੀ ਵਿੱਚ ਪਿਆ ਹੋਇਆ ਪਾਣੀ ਇਹੀ ਗੰਗਾ ਹੈ, ਇਹੀ ਗੰਗਾ ਹੈ। ਔਰ ਇੱਕ ਜਦੋਂ ਬਾਦਸ਼ਾਹ ਆਇਆ ਕਿ ਮਹਾਰਾਜ ਮੇਰੇ ਤੇ ਵੀ ਕਿਰਪਾ ਕਰ ਦਵੋ, ਨਾਮ ਦੀ ਦਾਤ ਕਿਤੇ ਮੈਨੂੰ ਵੀ ਦੇ ਦਵੋ, ਤਾਂ ਭਗਤ ਰਵਿਦਾਸ ਨੇ ਕੀ ਕੀਤਾ, ਕਠੋਤੀ ਦੇ ਵਿੱਚੋਂ ਉਹ ਪਾਣੀ ਲੈ ਕੇ ਕਹਿ ਦਿੱਤਾ ਇਹ ਲਵੋ, ਪੀ ਲਵੋ। ਉਹ ਬਾਦਸ਼ਾਹ ਕਹਿੰਦਾ ਹੈ ਹੱਦੋ ਗਈ, ਮੈਂ ਨਾਮ ਦੀ ਦਾਤ ਮੰਗੀ, ਅੰਮ੍ਰਿਤ ਦੀ ਦਾਤ ਮੰਗੀ, ਤੇ ਇਹਨਾਂ ਨੇ ਉਹ ਪਾਣੀ ਜਿਹਦੇ ਵਿੱਚ ਚਮੜਾ ਪਿਗੋਂਦਾ ਹੈ ਉਹ ਮੈਨੂੰ ਕਹਿ ਦਿੱਤਾ, ਤੁਸੀਂ ਪੀ ਲਓ। ਕਹਿੰਦੇ ਨੇ ਉਹ ਪਾਣੀ ਪੀਣ ਦੀ ਬਜਾਏ ਉਸਨੇ ਆਪਣੇ ਬਾਹਾਂ ਦੇ ਵਿੱਚ ਹੀ ਡੋਲ ਦਿੱਤਾ, ਤੇ ਉਸ ਬਾਦਸ਼ਾਹ ਦਾ ਜਿਹੜਾ ਜਾਮਾ ਸੀ, ਪੁਸ਼ਾਕ ਸੀ, ਉਹ ਗਿੱਲੀ ਹੋ ਗਈ, ਪਰ ਉਹਦੇ ਮੁਖ ਦੇ ਵਿੱਚ ਇੱਕ ਬੂੰਦ ਵੀ ਨਹੀਂ ਗਈ, ਇੱਕ ਬੂੰਦ। ਪਰ ਮਨ ਵਿੱਚ ਗਿਲਾ ਨਹੀਂ ਹੋਈ ਕਿ ਮੰਗਿਆ ਅੰਮ੍ਰਿਤ ਸੀ, ਮੰਗਿਆ ਨਾਮ ਸੀ, ਤੇ ਚਮੜੇ ਪਏ ਹੋਏ ਨੇ, ਚਮੜਾ ਪਿਗੋਂਦਾ ਹੈ ਪਾਣੀ ਵਿੱਚ, ਉਹ ਪਾਣੀ ਮੈਨੂੰ ਦੇ ਰਿਹਾ। ਤੇ ਉਸ ਪੋਸ਼ਾਕ ਨੂੰ ਜਦੋਂ ਧੋਣਾ ਸੀ ਤੇ ਛੋਟੀ ਜਿਹੀ ਬੱਚੀ ਨੇ ਕੀ ਕੀਤਾ, ਜੋ ਕੱਪੜੇ ਧੋਂਦੀ ਸੀ ਉਸਨੇ ਕਿਹਾ ਇਹ ਦਾਗ ਹੈ, ਪਤਾ ਨਹੀਂ ਕਿਸ ਤਰ੍ਹਾਂ ਦਾ, ਪਰ ਦਾਗ ਉਤਰਦਾ ਨਹੀਂ ਪਿਆ। ਤੇ ਉਸਨੇ ਕੀ ਕੀਤਾ, ਆਪਣੇ ਮੂੰਹ ਦੇ ਵਿੱਚ ਪਾ ਲਿਆ ਕੱਪੜਾ ਕਿ ਮੈਂ ਕੋਸ਼ਿਸ਼ ਕਰਦੀ ਹਾਂ ਇਹ ਦਾਗ ਉਤਾਰਨੀ।
ਤੇ ਜਿਵੇਂ ਹੀ ਉਹ ਕੱਪੜਾ ਮੁਖ ਵਿੱਚ ਪਾਉਂਦੀ ਹੈ ਕਹਿੰਦੇ ਨੇ ਤਿੰਨਾਂ ਲੋਕਾਂ ਦੀ ਸਮਝ ਆ ਜਾਂਦੀ ਹੈ, ਗਿਆਨ ਹੋ ਜਾਂਦਾ ਉਸ ਦਾ। ਰਾਜੇ ਦੇ ਕੋਲ ਜਾ ਕੇ ਉਹ ਬੱਚੀ ਜਦੋਂ ਚਰਚਾ ਕਰਦੀ ਹੈ, ਰਾਜਾ ਪੁੱਛਦਾ ਹੈ ਕਿ ਅੱਜ ਇਸ ਤਰ੍ਹਾਂ ਦੀਆਂ ਗੱਲਾਂ ਤੂੰ ਕਰਦੀ ਪਈ ਹੈ, ਐਸੇ ਖਿਆਲਾਵਤ ਕਿੱਥੋਂ ਆਏ ਨੇ? ਕੱਲ ਤੱਕ ਤਾਂ ਤੂੰ ਬਿਲਕੁਲ ਸਧਾਰਨ ਸੀ, ਅੱਜ ਤੈਨੂੰ ਕੀ ਹੋ ਗਿਆ? ਤੇ ਉਹ ਬੱਚੀ ਕਹਿੰਦੀ ਹੈ ਬਸ ਸਾਰੀ ਕਰਾਮਾਤ ਉਸ ਪੁਸ਼ਾਕ ਦੀ ਹੈ ਜਿਹਦੇ ਵਿੱਚ ਦਾਗ ਲੱਗਾ ਸੀ, ਮੈਂ ਮੁੱਖ ਵਿੱਚ ਪਾਇਆ, ਮੈਨੂੰ ਸਮਝ ਆ ਗਈ, ਮੈਨੂੰ ਗਿਆਨ ਹੋ ਗਿਆ, ਦਸਮ ਦੁਆਰ ਖੁੱਲ ਗਿਆ। ਹੁਣ ਉਹ ਬਾਦਸ਼ਾਹ ਕੀ ਸੋਚਦਾ ਹੈ ਕਿ ਇਹ ਤਾਂ ਉਹੀ ਸੀ ਜੋ ਮੈਨੂੰ ਭਗਤ ਰਵਿਦਾਸ ਨੇ ਦਿੱਤਾ ਸੀ, ਮੈਂ ਤਾਂ ਬਹੁਤ ਵੱਡੀ ਗਲਤੀ ਕਰ ਗਿਆ। ਬਾਦਸ਼ਾਹ ਫਿਰ ਜਾਂਦਾ ਹੈ ਔਰ ਭਗਤ ਰਵਿਦਾਸ ਦੇ ਸਿਰ ਤੇ ਆਪਣਾ ਮੁਕੁੱਟ ਰੱਖਦਾ ਹੈ, ਆਪਣਾ ਮੁਕੁੱਟ ਉਹਦੇ ਸਿਰ ਤੇ ਰੱਖਦਾ ਹੈ ਔਰ ਮੱਥਾ ਟੇਕਦਾ ਹੈ ਔਰ ਕਹਿੰਦਾ ਹੈ ਮਹਾਰਾਜ ਹੁਣ ਮੇਰੇ ਤੇ ਕਿਰਪਾ ਕਰੋ, ਮੇਰੇ ਤੋਂ ਬੱਲ ਹੋ ਗਈ, ਗਲਤੀ ਹੋ ਗਈ। ਉੱਥੇ ਭਗਤ ਰਵਿਦਾਸ ਮੌਜ ਵਿੱਚ ਆਏ, ਵਿਸਮਾਲਤ ਮੰਡਲ ਵਿੱਚ ਪਹੁੰਚੇ, ਅਬ ਜੀ ਦੀ ਰਸਨਾ ਚੋਂ ਬੋਲ ਨਿਕਲੇ ਐਸੀ ਲਾਲ ਤੁਝ ਬਿਨ ਕਵਨ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਾਰੇ। ਹੇ ਪ੍ਰਭੂ ਇਹ ਤੇਰੇ ਤੋਂ ਬਗੈਰ ਕੌਣ ਕਰ ਸਕਦਾ ਹੈ? ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਇੱਕ ਪਲ ਦੇ ਵਿੱਚ ਨੀਚ ਊਚ ਬਣਾ ਦਿੱਤਾ, ਤਰ ਗਏ। ਹੇ ਪ੍ਰਭੂ ਤੈਨੂੰ ਗਾ ਗਾ ਕੇ ਤਰ ਗਏ। ਨਾਮ ਦੇਵ ਕਬੀਰ ਤ੍ਰਿਲੋਚਨ ਸਦਨਾ ਸੈਨ ਤਰੇ, ਸਾਰੇ ਤਰ ਗਏ। ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਓ ਤੇ ਸਬੈ ਸਰ। ਉਹ ਕੁਛ ਵੀ ਕਰ ਸਕਦਾ ਹੈ, ਕੁਛ ਵੀ ਕਰ ਸਕਦਾ। ਤੋ ਐਸੇ ਭਗਤ ਰਵਿਦਾਸ ਦਾ ਜੋ ਜਨਮ ਦਿਨ ਹੈ ਆਪ ਜੀ ਮਨਾ ਰਹੇ ਹੋ, ਬਸ ਇਹੀ ਪਿਆਰ ਆਪ ਜੀ ਦੀ ਝੋਲੀ ਵਿੱਚ ਵੀ ਪਾਵੇ ਗੁਰੂ ਸਾਹਿਬ ਜੀ, ਜੋ ਪਿਆਰ ਭਗਤ ਰਵਿਦਾਸ ਤੋਂ ਮਿਲਿਆ ਹੈ। ਇਹੀ ਉਮੰਗ, ਇਹੀ ਖਿਡਾਓ, ਇਹੀ ਚਾਓ। ਤੋ ਸਾਹਿਬ ਜੀ ਦੇ ਬੋਲ ਨੇ ਪੂਰੇ ਗੁਰ ਤੇ ਬੂਝ ਹੈ ਜਨ ਕੋਏ। ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਰਾਮਾਨੰਦ ਦਾ ਇੱਕੋ ਹੀ ਸ਼ਬਦ ਹੈ ਬਸੰਤ ਰਾਗ ਵਿੱਚ, ਔਰ ਭਗਤ ਰਾਮਾਨੰਦ ਦੇ ਸੇਵਕ ਭਗਤ ਕਬੀਰ ਖਜ਼ਾਨਾ ਭਰਿਆ ਹੋਇਆ ਹੈ ਸ਼ਬਦਾਂ ਦਾ, ਸਲੋਕਾਂ ਦਾ। ਭਗਤ ਰਵਿਦਾਸ ਦੇ ਇਲਾਹੀ ਬੋਲ ਮਨੁੱਖ ਨੂੰ ਸੇਧ ਦੇ ਰਹੇ ਨੇ। ਤੋ ਸਾਹਿਬ ਕਹਿੰਦੇ ਨੇ ਕਿ ਅਸੰਤ ਅਨਾੜੀ ਕਦੇ ਨਾ ਬੂਛੇ। ਅਸੰਤ ਜਿਹੜਾ ਸੁੱਤਾ ਪਿਆ ਹੈ ਮੋਹ ਮਾਇਆ ਦੇ ਵਿੱਚ, ਉਹ ਗੱਲ ਸੁਣਦਾ ਵੀ ਹੈ ਪਰ ਫਿਰ ਵੀ ਗੱਲ ਨਹੀਂ ਬਣਦੀ। ਅਸੰਤ ਅਨਾੜੀ ਕਦੇ ਨਾ ਬੂਝੈ ਕਥਨੀ ਕਰੇ ਤੇ ਮਾਇਆ ਨਾਲ ਲੂਝੇ। ਉਹ ਕਥਨੀ ਵੀ ਕਰਦਾ ਹੈ, ਰੱਬ ਦੀ ਗੱਲ ਵੀ ਕਰਦਾ ਹੈ, ਰੱਬ ਦੀ ਗੱਲ ਵੀ ਸੁਣਦਾ ਹੈ, ਪਰ ਖੇਡ ਸਾਰੀ ਆਪਣੀ ਮਰਜ਼ੀ ਦੀ ਖੇਡਦਾ ਹੈ ਕਦੇ ਕਦੇ, ਭਾਵੇਂ ਪੰਜ ਮਿੰਟਾਂ ਲਈ ਬੈਠ ਕੇ ਇੱਕ ਗੱਲ ਜ਼ਰੂਰ ਸੋਚਿਆ ਕਰੋ ਪੰਜ ਮਿੰਟ ਵਾਸਤੇ, ਔਰ ਗੱਲ ਕਰਨੀ ਹੈ ਆਪਣੀ ਆਤਮਾ ਦੇ ਨਾਲ, ਔਰ ਉੱਥੇ ਜਿਹੜੀ ਗੱਲਬਾਤ ਹੋਏਗੀ ਉਹ ਆਪ ਜੀ ਦੀ ਆਤਮਾ ਨੇ ਬਿਲਕੁਲ ਐਸੀ ਗੱਲ ਆਪ ਜੀ ਦੇ ਸਾਹਮਣੇ ਰੱਖਣੀ ਹੈ ਔਰ ਆਪ ਜੀ ਨੇ ਵੀ ਉਹਦਾ ਜਵਾਬ ਦੇਣਾ, ਸਿਰਫ ਪੰਜ ਮਿੰਟ ਲਈ ਕਦੇ ਵੀ ਬੈਠਣਾ, ਔਰ ਇਹ ਪੁੱਛਣਾ ਤੂੰ ਜਗਤ ਵਿੱਚ ਕਿਉਂ ਆਇਆ ਹੈ ਤੇ ਕੀ ਕਰਦਾ ਪਿਆ ਹੈ, ਬਸ ਇਤਨੀ ਜੀ ਗੱਲ ਹੈ। ਆਤਮਾ ਨੇ ਜਵਾਬ ਦੇਣਾ ਹੈ, ਪ੍ਰਾਣੀ ਤੋਂ ਆਇਆ ਲਾਹਾ ਲੈਣ। ਤੋ ਆਇਆ ਤਾਂ ਸੀ ਆਪਣੀ ਮੁਕਤੀ ਕਰਾਉਣ, ਆਇਆ ਤਾਂ ਸੀ ਗੁਰੂ ਦੇ ਨਾਲ ਤੇਰਾ ਪ੍ਰੇਮ ਹੋ ਜਾਵੇ, ਲੇਕਿਨ ਤੂੰ ਫਸ ਗਿਆ ਮੋਹ ਦੇ ਵਿੱਚ, ਫਸ ਗਿਆ। ਜਦੋਂ ਅਸੀਂ ਧੋਖਾ ਕਰਕੇ, ਝੂਠ ਬੋਲ ਕੇ, ਫਰੇਬ ਕਰਕੇ, ਹੇਰਾ ਫੇਰੀ ਕਰਕੇ, ਧਨ ਇਕੱਠਾ ਕਰਕੇ ਕੁਟੁੰਬ ਨੂੰ ਦਿੰਦੇ ਹਾਂ, ਪਰਿਵਾਰ ਬੜਾ ਖੁਸ਼ ਹੁੰਦਾ ਹੈ, ਇਹ ਸਾਡਾ ਪਿਤਾ ਹੈ, ਪਤਨੀ ਖੁਸ਼ ਹੁੰਦੀ ਹੈ ਤੇ ਬਹੁਤ ਅਦਬ ਕਰਦੀ ਹੈ, ਸਤਿਕਾਰ ਕਰਦੀ ਹੈ,
और जिस दिन कमा के नहीं ले आए उस दिन का माहौल भी किस तरह का बंद है आप जी पता ही है। जिस दिन दौलत बहुती आवे उस दिन सारे खुश होते हैं, पिता का सत्कार करते हैं। हुण पिता ने जिहड़ी दौलत इकट्ठी की है किस तरह की है, परपंच उसका की माफ, बहु परपंच कर परधन लियावे ते लुटांदा किथे, सुत दारा पे आन लुटावे, मन मेरे बोले कपट ना की गए, अंत निवेरा तेरे जी पैरे जी। भुगतान तेनू भुगतना पेगा, फिर हुण तू दस तू समझदार है जां बेसमझ है, मौज मस्ती ओ करदे पए ने, सजा तेनू भोगनी पेगी। मैं देखिया एक मनुख ने गरीबी तो सफर शुरू किया, मेहनत भी की और इतना धन इकट्ठा किया, इतना धन इकट्ठा किया बहुत ज्यादा, और कहिंदे ने पिंड दे विच ओ सिरमौर बन गया, पर उहदे मरण तो बाद बच्चे खेरू खेरू हो गए, कोई जुआ खेडदा पिया है, कोई शराब दे विच पैसे तबाह कर रहा है, और देखदियां देखदियां उसे तल ते आ गए, जिथों सफर शुरू होया सी उसे तल ते आ गए। हुण उहदा की होवेगा? संत सुजान सिंह जी जदों कीर्तन करदे सी एक गल कहंदे सी कि जदों पिता की मौत होंदी है तो पुत्र डोंदा है, पर धारना एक होंदी है हुण मेरा की होएगा, पत्नी रोंदी है धारना एक होंदी है मेरा की होएगा, बेटी रोंदी है धारना एक होंदी है मेरा की होएगा। पर एक कोई नहीं सोचता कि हुण कालिया तेरा की होएगा, जिहड़ा सफर पूरा करके गया हुण तेरा की होएगा, तो जिस परपंच दे नाल धन कमाया सी तेरा की होएगा, कोई नहीं सोचता। सारे दे सारे अपने ही सुख नूं मुख रख के सब बन्ने पंड पराली अपना सुख। मैं इस करके आप जी नूं अर्ज करदा, गल भावें छोटी जी पंक्ति है और कई दफा मैं आप जी दे सामने रखी है कि अपने ही दिल में डूब के सुरागे जिंदगी पा जा, तू मेरा नहीं बनता ना सही अपना तो बन अपना तो। ये बंदगी थोड़ी है आप जी दी, ये दौलत आप जी दी है, घर भी सांभ लेना बच्चिया ने, दौलत भी सांभ लेनी बच्चिया ने, सब कुछ सांभ लेना। और इतिहास नु खोल के देखो एक घटना तो ऐसी वापरी सी कि पिता की अर्थी पई हुई है, बच्चियां का झगड़ा हो गया सी कि अंतिम संस्कार उदों करांगे जदों पहला वंड कीती जावे, पहला वंडो संस्कार बाद विच करांगे पिता दा, पहला वंड। एक कवि बहुत सोहना खूब लिखता है कि पूत सपूत ता क्यों धन संचे, पूत कपूत ता क्यों धन संचे। ये अलंकार है कि जेकर आप जी का पुत्र सपूत होवेगा तो तुहानूं दौलत इकट्ठी करन दी लोड़ ही नहीं कर लेगा, और जे किधरे पूत कपूत होवे ता क्यों धन संचे वो तबाह कर देगा, जे वो कपूत ही होया सब कुछ तबाह कर देगा, जे सपूत होया तो उसने बहुत कुछ बना लेना है। तो उसनों अच्छे संस्कार दे, तो उसनों गुरु दे नाल जोड़, तो उसनों रब दे नाल जोड़। और जदों सी परपंच करके दौलत इकट्ठी करके बच्चे नूं दिंदे आ ते गुस्ताखी माफ, मनोविज्ञान ने भी इस गल की पुष्टि की है, सिगमंड फ्राइड ने इस गल ते मोहर लगाई है कि जदों सी बहुती दौलत इकट्ठी करके और बच्चे नूं दिंदे आ, बच्चे नूं कहंदे आ तैनूं कोई कम करन दी लोड़ नहीं है, बच्चा पंगू हो रहा है, उहदे जीवन विच विकास नहीं होएगा, क्योंकि जीवन की हरकत उसने देखी नहीं, दुख उसने देखे ही नहीं, निराशा उसने देखी नहीं, कुछ भी नहीं देखा उसने, तो जीवन उसका पंगू है अधूरा है। और कहंदे ने फिर उस घर दे विच कदे कोई ध्यानी पुरुष का जन्म नहीं होया,
मंद बुद्धि के बच्चे कहते हैं फिर उत्थे पैदा होने क्योंकि उसके जीवन के विच सृजनात्मक पावर प्रगट नहीं हुई। तो यह ध्यान रखना, अंध अज्ञानी कदे ना सीज है, समझदा ही नहीं। इस युग में राम नाम निस्तारा, प्रभु का नाम ही निस्तारा है इस जगत दे विच। पर साहिब कहंदे ने विरला को पाए गुर शब्द विचारा। विरला जो सुन के गुरु दे बोल सुन के और कह दवे कि हुण तौबा, जो सुन के कह दवे हुण मैं गुनाह नहीं करने, तौबा कर लवे। पर किथे, एक उर्दू दा शायर होया, वो लिखदा है कि वो कौन है जिसको तौबा की मिल गई फुर्सत। वो कौन है कि मैं उसनु मथा टेकना है, वो कौन है? हमें तो गुनाह करने को भी वक्त और चाहिए, जितना वक्त मिलिया है 24 घंटे, कहंदे ने ये भी थोड़े ने, जी करदा है और घंटे वध जान, और गुनाह करिए, और गुनाह करिए। पर वो कौन है जिसको तौबा की मिल गई फुर्सत। बस बहुत हो गया, हुण तौबा कर ली ठीक रहेगा। जिहड़े गुनाह हो गए ने, असी जदों किसी की अंतिम अरदास करते हाँ तो असी की कहंदे हाँ, अब की बार। ते किन्हां लई कह रहे हैं? जिहड़ा चला गया। पर नहीं, वह कितने सुनेगा, वह तो चला गया, वो जी तो गल खत्म हो गई। थानू कबीर साहब कहंदे ने पुरखा तू अपने वास्ते जींदे जी अरदास करिया कर, अपने वास्ते कि अब की बार बख्श बंदे कौ बहुर न भौजल फेर। अपने वास्ते करिया कर, अपने वास्ते गुरु नू अरदास करिया कर। देहो सजन असी सड़िया जो होवे साहिब स्यों मेल। ओदे वास्ते नहीं है जिहड़ा चला गया, वो तो चला गया, अपने वास्ते कर। फिर आप तरे सगले कुल उधार। इस कलयुग में कर्म धर्म ना कोई, कि अज का जो समा है विकारां दा, गफलत दा, इस तो बचण दा होर कोई कर्म नहीं है, होर कोई धर्म तो मुराद नियम कानून होर कोई नहीं है। जे धर्म दी असी डेफिनेशन दईए तो धर्म नियम है, कानून है, जो प्रभु ने बनाया है, और जेड़ा उसके मुताबिक चलता है बस वही धार्मिक है। जो नियम दे मुताबिक चल रहा है, प्रभु की धारा के मुताबिक चल रहा है, वही धार्मिक है। धार के नाल इकमिक हो जाना, प्रभु के नियम नाल इकमिक हो जाना धार्मिक। तो साहिब कहंदे ने इस कलयुग में कर्म धर्म ना कोई। कलयुग दे विच अपने आप नू बचाना होवे, होर कोई कर्म नहीं है, होर कोई नियम नहीं है, एक नियम दे सिवाय। वो केड़ा है? वो भी साहिब दस रहे ने अखीरली पंक्ति विच, कली का जन्म चंडाल के घर होई। हुण जेकर असीं कह दईए सतयुग, ते आप जी ने कहना है बीत गया। त्रेता ते दुआपुर आप जी ने कहना बीत गया, ते कलयुग आप जी ने कहना चल रहा है। धन गुरु ग्रंथ साहिब दे बोल हन, जेड़ा सतयुग बीत गया उस वेले दे तारे किस तरह दे सन, जेड़ा त्रेता बीत गया उस वेले दा चंद्रमा किस तरह दा सी, जेड़ा द्वापुर बीत गया उस वेले दा सूरज कैसा सी, जिहड़ा कलयुग चल रहा है इस वेले दे तारे किस तरह दे ने, सूरज किस तरह दा है, चंद्रमा किस तरह दा है, धरती किस तरह दी है, लोग किस तरह दे ने, उम्र किस तरह दी है, आप जी ने कहना हू बहू उसी तरह जिस तरह सतयुग सी। ओही तारे, ओही चंद्रमा, ओही सूरज, ओही धरती, ओही मनुख, फिर की बदलिया है? मनुख दी प्रवृत्ति बदली है, टेंडेंसी, ख्याल, विचार। सतयुग दे विच मूल धारणा सी सतयुग रथ संतोख का। अज भी जिहदे कोल संतोख है ऐसा मनुख सतयुगी है, सतयुगी। और
और कलयुग रथ अगन का कूड़ अगे रथवा, जिस मनुख दे कोल झूठ है ते तृष्णा है उसका की माफ ओ कलयुगी है। पर आप जी अपने आप नु पूछ लो, असी कितने सतयुगी हां और कितने कलयुगी। दिन दे विच असी बहुत दफा सतयुगी हो जाने हां, जदों संतोख पैदा होंदा है। आप जी कहंदे हो बहुत कुछ है, शुक्र है तेरा, आप जी संतोखी हो। और जदों भी जन्म होंदा है झूठ दा और तृष्णा दा कि मैनूं होर चाहिदा है, ये थोड़ा है, बस उसे वेले कलयुग दा पैरा शुरू हो गया। तो जेड़ा मनुख कलयुग दे विच रह के रुखसत कर गया, मर गया, कहंदे ने फिर उसका जन्म फिर होएगा। और जेड़ा सतयुग विच रह के पूरा हो गया, वो ता लीन हो गया निरंकार विच। तो कली का जन्म चंडाल के घर होई। अक्सर जेड़ा चंडाल मनुख होंदा है, क्रोधी होंदा है, उहदे जीवन विच कलयुग हर वेले रहिंदा है, हर वेले। धन गुरु ग्रंथ साहिब दे विच क्रोध नूं भी चंडाल गया है। एक छोटा जिहा आश्रम सी, गुरु बैठा सी, पर गुरु शब्द कहना उत्थे उचित नहीं है, पर जिवें लोकां ने धारणा बनाई है कि मेरा गुरु है, उहदा चेला भी बैठा होया है। दूजे आश्रम दा गुरु भी आ गया ते उहदा भी चेला आ गया, और किसी कारण करके उन्हां दोवां दा आपस विच झगड़ा हो गया, दोवें आश्रमां दे गुरुआं दा झगड़ा हो गया। उहदा भी सेवक बैठा देख रहा है, उहदा सेवक भी बैठा देख रहा है, पर वो आपस विच ही लड़दे पए ने। ते ओ दोवें ही गुरु अपने अपने चेलियां नूं कहिंदे ने कि तुहानूं शर्म आनी चाहीदी है, साडा झगड़ा हो रहा है ते तुसीं विचकार नहीं आ रहे। ते ओ दोवें सेवक की कहिंदे ने, क्योंकि उहनां दी अवस्था कुछ उच्ची हो गई सी, नाम जप जप के सिमरन कर करके, ओ दोवें की कहिंदे ने, कहिंदे ने अज बड़ा मजा आ रहा है, दोवें चंडालां दा झगड़ा देख के बड़ा मजा आ रहा है, दोवें पासे चंडाल झगड़ा करदे पए ने, बड़ा मजा आ रहा है। ते ओ दोवें ही गुरु रुक गए ते अपने सेवकां नूं कहंदे ने, मैं भी ब्राह्मण हाँ, ये भी ब्राह्मण है, विचकार चंडाल कित्थों आ गया, ते तुसीं किया दोवें चंडालां दा झगड़ा हो रहा है। ते दोवें सेवक कहंदे ने, महाराज तुसीं ही तां कहंदे हो कि क्रोध चंडाल है, तुसीं तां कहंदे हो कि क्रोध चंडाल है, ते तुहाडे विच भी चंडाल आ गया, तुहाडे विच भी चंडाल आ गया, ते असीं मौज विच देख रहे हां चंडालां दा झगड़ा। बस यही गल है, कली का जन्म चंडाल के घर होई। नानक नाम बिना को मुकत न होई। सवाल कीता सी, इस युग में कर्म धर्म न कोई, कलयुग तो बचना होए कोई कर्म नहीं है, कोई होर जुगती नहीं है, इको जुगती है, केड़ी ते ओ जुगती सामने रखते ने, नानक नाम बिना को मुकत न होई। नाम की है? प्रभु दा नाम। इस नाम नूं वखरे वखरे ढंग दे नाल लोक गाउंदे ने, कोई एक ओंकार कह के गा रहा है, कोई वाहिगुरु कह के गा रहा है, कोई अल्लाह कह के गा रहा है, कोई आबीन कह के गा रहा है, कोई ओम कह के गा रहा है, उसते नाम। नाम जपदियां जपदियां मनुख दे जीवन विच जागृति पैदा होंदी है, जागृति। मैं फिर अर्ज करा, जागृति किस तरह दी? कि जरा तू ठहर, तू कौन है, कित्थों आया है, ते किथे जाना है, तेरी मंजिल की है, ये सवाल। जे थोड़ी देर लई मैं आप जी ने पूछ लूं, आप जी कौन हो, ते किसे ने कहना है मैं पुरुष हाँ, किसे ने कहना मैं जवान हाँ, किसे ने कहना मैं बुजुर्ग हाँ, किसे ने कहना मैं बच्ची हाँ, किसे ने कहना मैं स्त्री हाँ, यही कहना है। पर जे किधरे आप जी नूं कह दईए कि नहीं, तुसीं ना स्त्री हो, ना पुरुष हो, ना बच्चे हो, ना जवान हो, क्योंकि ये शरीर तां मिलिया है मां बाप तो, इसनूं एक पासे रख दो, फिर तुसीं की हो? आप जी दे कोल कुछ जवाब ही नहीं होगा। शरीर नूं एक तरफ रख दो, ये असीं
आप जी ने पूछ लिए कि अपनी कुछ पहचान दसो, आइडेंटिटी दसो, आप जी कौन हो, पर शरीर ते नाम ते रुतबा ते दौलत उसने बिल्कुल ना बोलना, उसने एक तरफ रख दो। फिर कौन हो? एक उस्ताद की माफ, किसी ने भी पता नहीं मैं कौन हूं फिर, पर एक नामी पुरुष ने पता है। इसी दी खोज, यही खोज, बस इसे तक पहुंचना, यही साड़ी मंजिल है। और संगत करन का मकसद ही यही है कि मैं पता लग जावे मैं कौन हूं। धनवान तो मैं दान करके हूं, मैं रुतबेदार था रुतबा करके हूं, मैं शरीर करके पुरुष, शरीर करके स्त्री हूं, पर धन भी एक पासे रख दो, नाम भी एक पासे रख दो, रुतबा भी एक पासे रख दो, शरीर भी एक पासे रख दो, फिर तू कौन है? इत्थे कबीर साहब की मैं गल कह के कथा की समाप्ति करना। जस कागद पे मिटे नमन कहो कबीर एह राम की अंश। तुसी राम दी अंश हो सारे, तुसी राम दे पुत्र हो सारे, और राम दे पुत्र फिर राम तो सत है। फिर गुस्ताखी माफ, असी पुत्र होके झूठ विच फसे हुए, जदों साडा पिता भी सच है, सच नूं गा के तुसी भी सच बनो, क्योंकि मेल होंदा है, सजाती विजाती मेल कदे नहीं होंदा, सच दा सच दे नाल मेल, झूठ दा झूठ दे नाल मेल। तो गुरु साहब कृपा करन, ए सच आप जी दी झोली विच गुरु साहब जी पाण। बाकी विचारा कल करांगे, भुल्लां चुक्कां दी खिमा करो कृपा, गुरु सिमरन दे विच जुड़ो जी। एक ओंकार सतनाम करता पुरख निर्भय निर्वैर अकाल मूरत अजूनी सर्वं गुर प्रसाद। एक ओंकार सतनाम करता पुरख निर्भय निर्वैर अकाल मूरत अजूनी सर्वं गुर प्रसाद। एक ओंकार सतनाम करता पुरख निर्भव निर्वैर अकाल मूरत अजूनी सर्वं गुर प्रसाद। एक ओंकार सतनाम करता पुरख निर्भव निर्वैर अकाल मूरत अजूनी सर्वं गुर प्रसाद। एक ओंकार सतनाम करता पुरख निर्भव निर्वैर अकाल मूरत अजूनी सर्वं गुर प्रसाद। वाहिगुरु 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 वाहिगुरु।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ ਤੀਜਾ ਆਨੰਦ ਕੋ ਓਅੰਕਾਰ ਸਤਿਗੁਰੂ ਪ੍ਰਸਾਦ ਆਨੰਦ ਲਿਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆ ਵਾਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣੀਆਂ ਆਈਆਂ ਸ਼ਬਦ ਤਾਂ ਗਾਵਹੋ ਹਰੀ ਕੇ ਰਾਮਨ ਜੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਨੇ ਪਾਇਆ ਓਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਸਾਰਣਾ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉਂ ਨਾ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀਂ ਘਰ ਤੇਰਾ ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇ ਹੇ ਸੋ ਪਾਵੇ ਸਦਾ ਸਿਫਤ ਸਲਾਹਾ ਤੇਰੀ ਨਾਮ ਮਨ ਵਸਾਵਈ ਨਾਮ ਜਿਨ ਕਹਿ ਮਨ ਵਸਿਆ ਵਾਜੀ ਸ਼ਬਦ ਘਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋਂ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ ਧੁਰ ਕਰਮ ਪਾਇਆ ਤੁਧ ਜਿਨ ਕਉ ਸੀ ਨਾਮ ਹਰ ਕੈ ਲਾਗੇ ਕਹਿ ਨਾਨਕ ਤਹੀਂ ਸੁਖ ਹੋਆ ਤਿਤ ਘਰ ਅਨਹਦ ਵਾਜੇ ਆਨੰਦ ਸੁਣੋ ਮੁੜਭਾਗੀਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੀ ਪੂਰੇ ਗੁਰਤੀ ਜਾਣੀ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੇਗਾਈ ਦਾਇਆ ਖੇਲਿਆ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਅਦੂਰ ਕਰਮੀਆਂ ਕੋ ਆਪਣੀ ਕੇ ਨੇੜਾ ਕੇ ਦੂਰ ਜਿਨੀ ਨਾਮ ਧਿਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮਰੀ ਗਤ ਮਿਤ ਤੁਮਹੀ ਜਾਣੀ ਨਾਨਕ ਦਾਸ ਸਦਾ ਕੁਰਬਾਨੀ ਤੁਮਰੀ ਗਤ ਮਿਤ ਤੁਮਹੀ ਜਾਣੀ ਨਾਨਕ ਦਾਸ ਸਦਾ ਕੁਰਬਾਨੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ
ਪ੍ਰਥਮ ਭਗਵਤੀ ਸਿਮਰ ਕਾਏ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਈ, ਅਰਜਨ ਹਰਗੋਬਿੰਦਨ ਸਿਮਰਉਂ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿੱਠੇ ਸਭ ਦੁਖ ਜਾਏ, ਤੇ ਬਹਾਦਰ ਸਿਮਰਿਐ ਘਰ ਨਉ ਨਿਧ ਆਵੈ ਧਾਈ, ਸਭ ਥਾਈ ਹੋਈ ਸਹਾਈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈ ਸਹਾਈ। ਦਸਾਂ ਪਾਤਸ਼ਾਹੀਆਂ ਕੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬ ਜਾਦਿਆਂ, ਚਾਲੀਆਂ ਮੁਕਤੀਆਂ ਹੱਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਨਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੀ ਚੀਸ ਦਿੱਤੀ, ਬੰਨ ਬੰਨ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਆਰਿਆਂ ਨਾਲ ਤਨ ਚੜਾਏ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕਹੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਏ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਹਾ ਤੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਏ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕਾ ਰਾਖਾ ਆਪ ਵਾਹਿਗੁਰੂ। ਇਹ ਅਕਾਲ ਪੁਰਖ ਆਪਣੀ ਪੰਥ ਦੀ ਸਦਾ ਸਹਾਈ ਦਾਤਾ ਰਜੀਓ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੀ ਪਿਆਰੀ ਖਾਲਸਾ ਪੰਥ ਨੂੰ ਬਖਸ਼ੋ। ਹੇ ਨਿਮਾਣਿਆਂ ਦੀ ਮਾਣ, ਨਿਤਾਣਿਆਂ ਦੀ ਤਾਣ, ਨਿਓਟਿਆਂ ਦੀ ਓਟ, ਦਸਾਂ ਪਾਤਸ਼ਾਹੀਆਂ ਕੀ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ, ਦਾਤਾ ਜੀ ਆਪ ਜੀ ਨੇ ਅਪਾਰ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ, ਅੰਮ੍ਰਿਤ ਵੇਲ ਤੋਂ ਖੁੱਲੇ ਦਰਸ਼ਨ ਦੀਦਾਰੇ ਦੇ ਕੇ ਸੰਗਤਾਂ ਨੂੰ ਕਿਰਤਾਰਥ ਕਰਿਓ ਸੱਚੇ ਪਾਤਸ਼ਾਹ ਜੀ। ਅੰਮ੍ਰਿਤ ਵੇਲ ਤੋਂ ਮਹਾਰਾਜ ਆਪ ਦੇ ਹਜ਼ੂਰੀ ਸੰਪੂਰਨ ਆਸਾ ਜੀ ਕੀ ਵਾਰ ਦੇ ਕੀਰਤਨ, ਉਪਰੰਤ ਗੁਰਮਤਿ ਸ਼ਬਦ ਵਿਚਾਰਾਂ ਹੋਈਆਂ ਸੱਚੇ ਪਾਤਸ਼ਾਹ ਜੀ ਬਾਣੀ ਪੜ੍ਹਦਿਆਂ ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਹੋਈਆਂ ਹੋਣਗੀਆਂ, ਖਿਮਾ ਕਰਨੀਆਂ ਸੱਚੇ ਪਾਤਸ਼ਾਹ ਜੀ। ਪੜ੍ਹੀ ਸੁਣੀ ਬਾਣੀ ਦਾ ਵਹਾਉ, ਵਿਚਾਰਾਂ ਦਾ ਭਾਉ, ਦਰ ਆਈਆਂ ਸੰਗਤਾਂ ਦੀਆਂ ਹਿਰਦੇ ਨੂੰ ਸਾਉਣਾ, ਨਾਮ ਸਿਮਰਨ ਦੀ ਦਾਤ, ਤੰਦਰੁਸਤੀਆਂ ਬਖਸ਼ਣੀਆਂ ਸੱਚੇ ਪਾਤਸ਼ਾਹ ਜੀ, ਰਹਿਮਤਾਂ ਕਰਨੀਆਂ, ਨਿਤਾ ਪ੍ਰਤੀ ਦਰਬਾਰ ਚ ਹਾਜ਼ਰੀ ਭਰਨ ਦਾ ਬਲ ਬਖਸ਼ੋ ਮਹਾਰਾਜ। ਆਪ ਦੀਆਂ ਦਿੱਤੀਆਂ ਦਾਤਾਂ ਵਿੱਚੋਂ ਦਾਤਾ ਜੀ ਸੇਵਕ ਪਰਿਵਾਰਾਂ ਵੱਲੋਂ ਬੇਅੰਤ ਅਰਦਾਸ ਭੇਟਾਂ ਵਾਈ ਸਰਬੱਤ ਦੀ ਸੇਵਾ ਥਾਈ ਪਾਉਣੀ, ਖਜ਼ਾਨੇ ਭਰਪੂਰ ਕਰਨੇ, ਦੇਹ ਅਰੋਗਤਾਵਾਂ ਤੰਦਰੁਸਤੀਆਂ ਬਖਸ਼ਣੀਆਂ, ਦੇਸ਼ ਪ੍ਰਦੇਸ਼ ਬੱਚਿਆਂ ਸਿਰਾਂ ਤੇ ਰਹਿਮਤਾਂ ਭਰਿਆ ਹੱਥ ਰੱਖੋ, ਗੁਰਸਿੱਖੀ ਜੀਵਨ ਚਰਨਾ ਕਮਲਾਂ ਦੀ ਪ੍ਰੀਤੀ ਬਖਸ਼ਣੀ, ਪੜ੍ਹਾਈ ਚ ਕਾਮਯਾਬੀਆਂ, ਕਾਰੋਬਾਰਾਂ ਤਰੱਕੀਆਂ ਬਖਸ਼ਣੀਆਂ, ਵਿਘਨਾਂ ਦੇ ਨਾਸ ਕਰਨੇ, ਔਕੜਾਂ ਤੋਂ ਬਚਾਉਣਾ ਸੱਚੇ ਪਾਤਸ਼ਾਹ ਜੀ, ਹਰ ਪ੍ਰਕਾਰ ਸਹਾਇਕ ਹੋਣਾ ਦਾਤਾ ਜੀ। ਉਹ ਆਪਦੇ ਹਜ਼ੂਰੀ ਦਿੱਤੀਆਂ ਦਾਤਾਂ ਵਿੱਚੋਂ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਪ੍ਰਵਾਨ ਕਰੋ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ, ਜੋ ਜੀ ਸਕੇ ਸੋ ਆਪ ਜੀ ਕਾ ਨਾਮ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜਪੇ ਮਹਾਰਾਜ ਜੀ। ਹੁਕਮਨਾਮਾ ਬਖਸ਼ੋ, ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਣੀ, ਮਿਹਰਾਂ ਕਰੋ ਮਹਾਰਾਜ। ਸਹੀ ਗੁਰਮੁਖ ਪਿਆਰੇ ਮੇਲੋ,
ਜਿਨ੍ਹਾਂ ਮਿਲਿਆ ਆਪ ਜੀ ਕਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਵਿਆਭ ਹੋਈ ਅਕਾਲ ਕੀ, ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇ, ਜੋ ਪ੍ਰਭ ਕਉ ਮਿਲ ਗੋਚੈ, ਖੋਜ ਸ਼ਬਦ ਮੈਂ ਦੇ, ਰਾਜ ਕਰੇਗਾ ਖਾਲਸਾ, ਆਕੀ ਰਹਿ ਨ ਕੋਈ। ਖੁਆਰ ਹੋਈ ਸਭ ਮਿਲੇਂਗੇ, ਬਚੀ ਸ਼ਰਨ ਜੋਈ, ਠੀਕ ਬੋਰ ਦਨੀਸ ਸਿਰ, ਪ੍ਰਭ ਪੁਰ ਕੀਆ ਪਿਆਨ, ਤੇਰੀ ਬਹਾਦਰ ਸੀ ਕਿਰਿਆ, ਕਰੀ ਨਾ ਕਿਨੂ ਆਨ, ਤੇਗ ਬਹਾਦਰ ਕੇ ਚਲਤ, ਭਇਓ ਜਗਤ ਕਉ ਸੋਕ, ਹੈ ਸਭ ਜਗ ਭਇਓ, ਜੈ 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 ਸੁਰਲੋਕ, ਤੇਗ ਬਹਾਦਰ ਕੇ ਚਲਤ, ਭਇਓ ਜਗਤ ਕਉ ਸੋਕ, ਹੈ ਸਭ ਜਗ ਭਇਓ, ਜੈ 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 ਸੁਰਲੋਕ, ਬੁਲੇ ਸੋ ਨਿਹਾਲ।